ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਆਪਾਂ ਨਸ਼ਿਆਂ ਦੇ ਜਿਹੜਾ ਹੜ੍ਹ ਆ ਅਤੇ ਉਹਦੇ ਵਿੱਚ ਜਿਹੜੀ ਅੱਜ ਦੀ ਜਵਾਨੀ ਆ ਉਹ ਡੁੱਬ ਰਹੀ ਆ, ਅਤੇ ਉਹ ਕਿਵੇਂ ਕਿਵੇਂ ਆਪਣੇ 'ਤੇ ਥੋਪੇ ਜਾ ਰਹੇ ਆ ਜਾਂ ਆਪਾਂ ਕਿਵੇਂ ਕਿਵੇਂ ਉਹਨਾਂ ਨੂੰ ਸਵੀਕਾਰ ਕਰ ਲੈਂਦੇ ਹਾਂ ਨਾ, ਅਤੇ ਆਪਾਂ ਉਹਨਾਂ ਬਾਰੇ ਬੋਲਦੇ ਨਹੀਂ। ਜਦੋਂ ਤੋਂ ਸਟਾਰਟ ਹੁੰਦੇ ਆ ਉਦੋਂ ਮਨ ਚੁੱਪ ਹੋ ਜਾਂਦੇ ਆਪਾਂ। ਹੁਣ ਪਿੱਛੇ ਜੇ ਨਰਮੇ ਦੇ ਉੱਤੇ ਮਿਲੀ ਬੱਗ ਆਈ, ਬੜਾ ਰੌਲਾ ਪਿਆ ਜੀ, ਫਲਾਣੇ ਥਾਂ ਇੰਨੇ ਕਿੱਲੇ ਬਾਹਤ ਹੈ ਜੀ, ਇੰਨੇ ਕਿੱਲੇ ਬਾਹਤ ਹੈ ਜੀ, ਅਤੇ ਹੌਲੀ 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 ਉਦੋਂ ਬਾਅਦ ਚਿੱਟਾ ਮੱਛਰ ਆ ਗਿਆ, ਮਿਲੀ ਬੱਗ ਨੂੰ ਭੁੱਲ ਗਏ ਆਪਾਂ। ਉਹ ਕਹਿੰਦੇ ਆ ਕਿ ਯਾਰ ਵੀ ਮਿਲੀ ਬੱਗ ਦਾ ਤਾਂ ਕੋਈ ਨਹੀਂ, ਆ ਚਿੱਟਾ ਮੱਛਰ ਬਹੁਤ ਨੁਕਸਾਨ ਕਰਦਾ, ਇਹ ਤੋਂ ਬਚੋ। ਇਦੋਂ ਬਾਅਦ ਹੋਰ ਬਿਮਾਰੀ ਆ ਜੂ ਕੋਈ, ਵੀ ਉਹਨੂੰ ਕੰਟਰੋਲ ਕਰਨ ਲੱਗ ਗਏ, ਖਰਚੇ ਕਰਨ ਲੱਗ ਗਏ ਆਪਾਂ, ਚਲੋ ਮੱਚ ਮੁੱਚ ਕੇ ਖਰਚਾ ਕਰਕੇ ਹੋ ਜਾਂਦਾ। ਉਸੇ ਤਰ੍ਹਾਂ ਹੀ ਆਪਣੇ ਗੀਤ ਹੋਏ ਪਏ ਆ। ਹੁਣ 2011 ਦੇ ਵਿੱਚ ਕਿਹੋ ਜਿਹੇ ਗੀਤ ਸੀਗੇ, 2011 ਦੇ ਵਿੱਚ ਇੱਕ ਕੁੜੀ ਕੀ ਕਹਿੰਦੀ ਆ ਵੀ ਮੈਨੂੰ ਆਪਦੀ ਮਾਂ ਨੂੰ ਕਹਿੰਦੀ ਆ ਵੀ ਮੈਨੂੰ ਕਿਹੋ ਜਿਹਾ ਵਰ ਚਾਹੀਦਾ ਗਾ, ਅਤੇ ਉਹ ਤੁਹਾਨੂੰ ਗੀਤ ਰਾਹੀਂ ਦੱਸਦਾ ਵੀ ਕਿਵੇਂ ਆ। ਆਹ ਗੀਤ ਸੁਣੋ। ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਸੂਟਾਂ ਨਾ ਲਾਉਂਦਾ ਹੋਵੇ, ਸਿਨਮੇ ਨਾ ਜਾਂਦਾ ਹੋਵੇ, ਇਹੋ ਜਿਹਾ ਢੋਲ ਦੇ ਪਰਾਉਣਾ ਮਾਏ ਮੇਰੀਏ, ਜੇ ਤੂੰ ਮੈਨੂੰ ਚਾਹੁੰਦੀ ਵੇ ਆਉਣਾ ਮਾਏ ਮੇਰੀ। ਤੇ ਉਸੇ ਤਰ੍ਹਾਂ 2011 ਦੇ ਵਿੱਚ ਤਾਂ ਇਹ ਕੁੜੀ ਨੇ ਕਹਿ ਤਾ ਵੀ ਮੈਨੂੰ ਇਹੋ ਜਿਹਾ ਵਰ ਚਾਹੀਦਾ ਜਿਹੜਾ ਦਾਰੂ ਵੀ ਨਾ ਪੀਂਦਾ ਹੋਵੇ, ਸੂਤਾ ਵੀ ਨਾ ਲਾਉਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ। 2016 ਦੇ ਵਿੱਚ ਇੱਕ ਫਿਰ ਕੁੜੀ ਕਹਿੰਦੀ ਆ, ਉਹ ਕੀ ਕਹਿੰਦੀ ਆ, ਉਹ ਕਹਿੰਦੀ ਆ ਦਾਰੂ ਦੂਰੂ ਪੀਂਦਾ ਹੋਵੇ ਚੱਲ ਜੂ। ਉਹ ਆ ਬਾਕੀ ਆ ਗੀਤ ਸੁਣ ਲਓ। ਸਿਨਮੇ ਤਾਂ ਜਾਂਦਾ ਹੋਵੇ ਜਾਵੇ ਨਾ ਕਲੱਬਿਓ, ਨਿੱਕੀ ਨਿੱਕੀ ਗੱਲ ਤੇ ਨਾ ਪਾਉਂਦਾ ਹੋਵੇ ਅੱਬ ਜੋ, ਮੁੰਡਾ ਰੰਗ ਦਾ ਵੀ ਪੱਕਾ ਹੋਵੇ ਕੋਈ ਨਾ, ਮੈਂ ਨੀ ਕਹਿੰਦੀ ਅੰਗਰੇਜ਼ ਚਾਹੀਦਾ। ਇਹ 2016 ਵਾਲੇ ਗੀਤ ਦੇ ਵਿੱਚ ਇਹ ਕੁੜੀ ਨੇ ਕੀ ਕੀਤਾ ਗਾ, ਦਾਰੂ ਕਬੂਲ ਲਈ ਵੀ ਦਾਰੂ ਪੀਂਦਾ ਹੋਵੇ ਤਾਂ ਚੱਲ ਜੂ ਪਰ ਚਿੱਟੇ ਤੋਂ ਪਰਹੇਜ਼ ਚਾਹੀਦਾ। ਅਤੇ 2018 ਦੀ ਕੁੜੀ, ਅੱਜ ਦੀ ਕੁੜੀ ਕੀ ਕਹਿੰਦੀ ਹੈਗੀ, ਉਹ ਵੀ ਤੁਸੀਂ ਗੀਤ ਰਾਹੀਂ ਸੁਣੋ। ਕਿਸੇ ਦਿਨ ਮੈਨੂੰ ਅਸ ਖਾ ਦੇ ਵਿੱਚ ਲਾਉਣੀ ਜਿਹੜੀ ਮੋਢੇ ਉੱਤੇ ਟੰਗੀ ਹੋਈ ਆ। ਆਹ ਗੀਤ ਆ ਜਿਹੜਾ ਤੁਸੀਂ ਹੁਣੇ ਸੁਣਿਆ ਗਾ, ਵੀ ਅੱਜ ਦੀ ਕੁੜੀ ਕਹਿੰਦੀ ਮੈਂ ਬੈਲੀ ਨਾਲ ਮੰਗੀ ਹੋਈ ਹਾਂ। ਬੈਲੀ ਸ਼ਬਦ ਉਹ ਆ ਜਾਂਦਾ, ਬੈਲੀ ਸ਼ਬਦ ਦੇ ਵਿੱਚ ਸਾਰੇ ਨਸ਼ੇ, ਸਾਰੇ ਹਥਿਆਰ, ਸਾਰੇ ਬੈਲਪੁਣੇ ਸਭ ਕੁਛ ਆ ਜਾਂਦਾ। ਵੀ ਆਪਾਂ ਸਮੇਂ ਦੇ ਅਨੁਸਾਰ ਉਹਨੂੰ ਕਬੂਲੀ ਜਾ ਰਹੇ ਹਾਂ। ਪਹਿਲਾਂ ਆਪਾਂ ਕਹਿੰਦੇ ਸੀ ਵੀ ਕੋਈ ਨਸ਼ਾ ਨਾ ਹੋਵੇ, ਫਿਰ ਸ਼ਰਾਬ ਕਬੂਲੀ, ਫਿਰ ਚਿੱਟਾ ਵੀ ਕਬੂਲਿਆ, ਇਹਦੇ ਉੱਤੇ ਅੰਤ ਕੀ ਆਉਣਾ ਗਾ, ਆਪਾਂ ਕੀ ਕਬੂਲਣਾ ਚਾਹੁੰਦੇ ਹਾਂ। ਬਾਈ ਜੇ ਇੱਥੇ ਰੁਕ ਜੇ ਨਾ ਚਿੱਟੇ 'ਤੇ ਆ ਕੇ ਗੱਲ ਤਾਂ ਵਧੀਆ, ਪੀਰ ਬਣ ਕੇ ਸਾਰਿਆਂ ਨੂੰ ਆਪਾਂ ਨੂੰ ਸਾਥ ਦੇਣਾ ਚਾਹੀਦਾ, ਜਿੱਥੋਂ ਤੱਕ ਹੋ ਸਕੇ ਚਿੱਟੇ ਨੂੰ ਕੰਟਰੋਲ ਕਰ ਲਓ, ਨਹੀਂ ਤਾਂ ਕਿਹਨੂੰ ਕਬੂਲ ਦੇ ਜਾਵਾਂਗੇ, ਲਾਸਟ ਆਪਣਾ ਤੁਹਾਨੂੰ ਪਤਾ ਹੀ ਹੈ ਵੀ ਐਂਡ ਹੋ ਜਾਣਾ ਗਾ ਇਸੇ ਤਰ੍ਹਾਂ ਕਬੂਲ ਦੇ ਕਬੂਲ ਦੇ। ਧੰਨਵਾਦ ਵੀਰੋ, ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਮਿਹਰਬਾਨੀ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਦੇ ਆਈਕਨ 'ਤੇ ਕਲਿੱਕ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਬਹੁਤ ਬਹੁਤ।